जन को कहो आपकी कमियां। Thank you.
रामदास तुम्हारी तेरा जो अल्लाह जियो सदा सदा तू है सुखदाई सदा सदा तू है सुखदाई प्रभ तुम ते लहना प्रभु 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 सरा प्रभु जर्रे जर्रे विच पत्ते पत्ते विच जमीन विच जमान विच पहाड़ा विच दरियावां विच समाया होया प्रभु है रामिया होया राम है। महाराज आखदे ने जेदा ओ मित्र बन जाए जां असीं जे ओदे मित्र बन जाइए जिसमें तेरा अंग सो निर्मली हूं निर्मला Oh,
तेरी बंदगी जा कमी तू साजने है की कमियां जिसके सिर ऊपर तू स्वामी जिसके सिर ऊपर तू समियां वाहिगुरु सज्जन ते सिरजन हार दी हमदो सना वास्ते कीर्ति करन वास्ते जिसने के सानू दुनियावी पदार्थ दे के सरशार ते भरपूर कीता होया है उदी हमदो सना उदी कीर्ति वास्ते गुरद्वारे साहिब जुड़ के उस दे शुकराने वास्ते कुछ ना कुछ थोड़ा बहुता टाइम कढ़िया है। आप मुबारकबाद दे मुस्तहिक हो। गुरु रामदास साहब सच्चे पातशाह लिखते हैं गुरसिखां मन बधाइयां तुसी बधाइयां लैण दे हकदार गुरसिखां मन बधाइयां जिनी मेरा सतगुर डिठा राम राज बड़ी सोहनी बात जिन्हां ने आण के सतगुर दे दर्शन किए दीदार किया बधाइया के पात्र ने गुरसिखा मन बधाइया जिनी मेरा सतगुर डिठा राम राज कोई कर गल सुनावे हरनाम की सो लगे गुरसिखा मन मिठा उस मिठे वाहिगुरु दियां मिठियां बातां मिठे गुण सुन वास्ते ते उचारण वास्ते आप संगत रूप विच इत्थे पधारे हो सतगुर साहब सच्चे पातशाह आप जी नूं बधाइया बख्शिश करते जिनी मेरा सतगुर डिठा राम राज एक हुंदे ने दीदार एक हुंदे ने दर्शन
ਤਾਨੀ ਦੋਨੋਂ ਅਲੱਗ ਅਲੱਗ ਚੀਜ਼ਾਂ ਹੁੰਦੀਆਂ ਨੇ। ਦੀਦਾਰ ਕੀਤੇ ਜਾਂਦੇ ਨੇ ਅੱਖਾਂ ਨਾਲ ਤੇ ਦਰਸ਼ਨ ਕੀਤੇ ਜਾਂਦੇ ਨੇ ਮਨ ਨਾਲ। ਕੋਈ ਮਿਸਾਲ ਇੱਕ ਜਗ੍ਹਾ ਭਾਈ ਗੁਰਦਾਸ ਸਾਹਿਬ ਜੀ ਫਰਮਾਨ ਦਿੰਦੇ ਨੇ, ਜਦੋਂ ਸਾਹਿਬ ਗੁਰੂ ਨਾਨਕ ਦੇਵ ਜੀ ਹਿਮਾਲੀਆ ਪਰਬਤ 'ਤੇ ਗਏ ਸਿੱਧਾਂ ਨੂੰ ਮਿਲਣ ਵਾਸਤੇ, ਉਹਨਾਂ ਨਾਲ ਜਦੋਂ ਮਿਲਾਪ ਹੋਇਆ, ਕਈ ਗੱਲਾਂ ਸਿੱਧਾਂ ਨੇ ਬਾਬਾ ਨਾਨਕ ਜੀ ਦੇ ਨਾਲ ਕੀਤੀਆਂ ਅਤੇ ਮਗਰੋਂ ਉਹਨੇ ਮਨ ਵਿੱਚ ਇਹ ਵਿਚਾਰਿਆ ਕਿ ਬੜਾ ਵਲੀ ਹੈ ਇਹ ਨੌਜਵਾਨ ਬਾਲਾ, ਕਿਉਂਕਿ ਉਹਨਾਂ ਮਹਾਂਪੁਰਸ਼ਾਂ ਦੀਆਂ ਸਿੱਧਾਂ ਬਜ਼ੁਰਗਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ ਸੀ, ਤਾਂ ਮਹਾਰਾਜ ਉਹ ਜੋ ਛੋਟੀ ਉਮਰ ਦੇ ਸਨ, ਜਵਾਨੀ ਸ਼ੁਰੂ ਹੀ ਹੋਈ ਸੀ, 20-22-25 ਸਾਲ ਦੇ ਸਨ, ਤਾਂ ਉਹਨਾਂ ਦੇ ਪਾ ਦੇ ਤਾਂ ਉਹ ਬਾਲੇ ਹੀ ਸਨ, ਬੱਚੇ ਹੀ ਸਨ। ਸਿੱਧੀ ਮਨੇ ਵਿਚਾਰਿਆ ਕਿ ਬੜੀ ਇਹਦੀ ਗੁਫ਼ਤਗੂ ਦੇ ਵਿੱਚ ਵੀ, ਜਿਵੇਂ ਇਹਦੇ ਸਰੀਰ ਵਿੱਚ ਬੜੀ ਤਾਕਤ ਹੈ, ਅਤੇ ਮੈਂ ਇਸ ਦੀ ਗੁਫ਼ਤਗੂ ਦੇ ਵਿੱਚ ਵੀ ਬੜੀ ਤਾਕਤ ਹੈ। ਕਈਆਂ ਦੀ ਗੱਲ ਦੇ ਵਿੱਚ ਬੜਾ ਵਜ਼ਨ ਹੁੰਦਾ, ਕਈ ਐਵੇਂ ਗੱਲਾਂ ਕਈ ਕਰੀ ਜਾਣ, ਵਜ਼ਨ ਵਾਲੀ ਗੱਲ ਕਿਚੋਂ ਨਿਕਲਦੀ ਨਹੀਂ ਵਿੱਚੋਂ, ਕੋਈ ਸਾਰਾ ਦਿਨ ਭਾਵੇਂ ਜੱਕੜ ਮਾਰਦੇ ਰਹੀਏ, ਕਈ ਗੱਲਾਂ ਕਹਿੰਦੇ ਉਹਦੇ ਵਿੱਚੋਂ ਵਸਣੀ ਗੱਲ ਨਹੀਂ ਨਿਕਲਦੀ। ਜੋ ਸਿਆਣਿਆਂ ਦੇ ਵਿੱਚ ਕਹੀ ਜਾਵੇ ਤਾਂ ਉਹਨਾਂ ਉਹ ਤਸਲੀਮ ਕਰ ਜਾਣ। ਐਸੀ ਗੱਲ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਵਜ਼ਨ ਹੋਵੇ, ਉਹਨਾਂ ਦੀ ਗੱਲ ਦਾ ਮੁੱਲ ਪੈਂਦਾ ਨਾ ਜਿਹਨਾਂ ਦੀ ਗੱਲ ਦੇ ਵਿੱਚ ਵਜ਼ਨ ਹੋਵੇ। ਸਿੱਧਾਂ ਨੇ ਇਹ ਵਿਚਾਰਿਆ ਕਿ ਇਹਦੀ ਗੱਲ ਦੇ ਵਿੱਚ ਵੀ ਵਜ਼ਨ ਹੈ ਅਤੇ ਇਹਦੇ ਜਿਸਮ ਦੇ ਵਿੱਚ ਵੀ ਬੜੀ ਤਾਕਤ ਹੈ, ਕਿਉਂ ਨਾ ਇਹਨੂੰ ਅਸੀਂ ਪ੍ਰੇਰੀਏ ਤਾਂ ਕਿ ਇਹ ਸਿੱਧ ਬਣ ਜਾਏ, ਸਾਰੇ ਜਗਤ ਦੇ ਵਿੱਚ ਸਿੱਧਾਂ ਦਾ ਪੰਥ ਨਿਰਾਲਾ ਹੋ ਜਾਏ, ਉਜਲਾ ਹੋ ਜਾਏ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੇ ਬਲ, ਮੇਰੇ ਕਹਿਣ ਤੋਂ ਮੁਰਾਦ ਹੈ ਕਿ ਸਾਡੇ ਖਿਆਲਾਤ ਇਹ ਕਿੱਦਾਂ ਹਾਸਲ ਕਰ ਲਵੇ। ਦਰਸ਼ਨ ਮੈਂ ਨਹੀਂ ਹੁੰਦਾ, ਉਹ ਖਿਆਲਾਤ ਜਿਹੜੇ ਲੈਣੇ ਉਹ ਅਗਲੇ ਮਨ ਕਰਕੇ ਹੀ ਅਸੀਂ ਅਖਤਿਆਰ ਕਰਨੇ ਨੇ। ਦਰਸ਼ਨ ਤੋਂ ਮੁਰਾਦ ਹੈ ਮਨ ਨਾਲ ਕਰਨੇ ਵਾਲੀ ਚੀਜ਼, ਮਨ ਨਾਲ ਅਗਲੇ ਦੇ ਖਿਆਲ ਗ੍ਰਹਿਣ ਕੀਤੇ ਜਾਂਦੇ। ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੇ ਬਾਲਾ, ਜੇ ਸਾਡਾ ਦਰਸ਼ਨ ਅਖਤਿਆਰ ਕਰ ਲਵੇ, ਜੇ ਸਾਡਾ ਮਤ ਅਖਤਿਆਰ ਕਰ ਲਵੇ, ਤਾਂ ਐਸਾ ਜੋਗੀ ਕਲੀ ਮਾਹੇ ਹਮਰੇ ਪੰਥ ਕਰੇ ਉਜਿਆਲਾ। ਦੇਖੋ ਉਹਨਾਂ ਦੀ ਗੱਲ ਦੇ ਵਿੱਚ ਵਜ਼ਨ ਕਿੰਨਾ ਇਸ ਤੁਕ ਇਸ ਪੌੜੀ ਦੇ ਵਿੱਚ। ਅਸੀਂ ਇਹ ਲੈਣਾ ਵੀ ਮਹਾਰਾਜ ਦੀ ਗੱਲ ਦੇ ਵਿੱਚ ਵੀ ਬਹੁਤ ਵਜ਼ਨ ਸੀ। ਭਾਈ ਸਾਹਿਬ ਕਹਿੰਦੇ ਨੇ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਇਹ ਲੇਵੇ ਬਾਲਾ, ਐਸਾ ਜੋਗੀ ਕਲੀ ਮਾਹੇ ਹਮਰੇ ਪੰਥ ਕਰੇ ਉਜਿਆਲਾ। ਜਿਸਲੇ ਉਹਨਾਂ ਦੀ ਗੱਲਾਂ ਦੇ ਨਾਲ, ਬਾਬਾ ਜੀ ਦੀਆਂ ਗੱਲਾਂ ਦੇ ਨਾਲ ਮੁਸੱਖਰ ਹੋ ਗਏ, ਗਰਵੀਦਾ ਹੋ ਗਏ, ਕਹਿੰਦੇ ਹੋਰ ਉਹਨਾਂ ਇਮਤਿਹਾਨ ਲੈਣਾ ਚਾਹਿਆ ਬਜ਼ੁਰਗਾਂ, ਕਹਿੰਦੇ ਬਾਲਿਆ ਇਸ ਪਹਾੜੀ ਦੇ ਉਸ ਪਾਰ ਇੱਕ ਬੜਾ ਸੁੰਦਰ ਚਸ਼ਮਾ ਹੈ, ਤੂੰ ਸਾਧੂਆਂ ਦੀ ਸੇਵਾ ਕਰ, ਜਿਹੜਾ ਉੱਥੋਂ ਪਾਣੀ ਹੀ ਲਿਆ ਦੇ ਸਨ। ਮਹਾਰਾਜ ਕਹਿੰਦੇ ਮੈਂ ਤਾਂ ਸਾਧੂਆਂ ਦੀ ਸੇਵਾ ਤਨੋ ਮਨੋ ਤਨੋ ਕਰਨ ਨੂੰ ਤਿਆਰ ਹਾਂ, ਜੋ ਹੁਕਮ ਕਰੋ ਮੈਂ ਜਾਣ ਨੂੰ ਤਿਆਰ ਹਾਂ, ਦੱਸੋ ਮੈਨੂੰ ਕਿੱਥੇ। ਤਾਂ ਆਹ ਲੈ ਕਹਿੰਦੇ ਬਰਤਨ ਖੱਪਰ ਦਿੱਤਾ ਨਾਥ ਜੀ ਕਿ ਪਾਣੀ ਭਰ ਲੈਵਣ ਉੱਠ ਚੱਲ ਲਾ। ਬਾਬਾ ਜੀ ਸਿੱਧਾਂ ਦੇ ਕਹਿਣ ਦੇ ਮੁਤਾਬਿਕ ਉਹਨਾਂ ਦਾ ਇੱਕ ਬਰਤਨ ਲੈ ਕੇ ਪਾਣੀ ਲੈਣ ਗਏ। ਕਹਿੰਦੇ ਸਾਧੂਆਂ ਨੇ ਜਲ ਛਕਣਾ, ਤੂੰ ਇਹ ਸੇਵਾ ਕਰੇਗਾ? ਮਹਾਰਾਜ ਕਹਿੰਦੇ ਜ਼ਰੂਰ, ਮੈਂ ਸੇਵਾਦਾਰ ਹਾਂ ਤੁਹਾਡਾ ਬਾਬਾ ਜੀ, ਸਿੱਧ ਬਜ਼ੁਰਗੋ ਮੈਂ ਸੇਵਾਦਾਰ ਹਾਂ। ਆਹ ਲੈ ਫੇ ਬੱਚਿਆ ਖੱਪਰ ਲੈ, ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈਵਣ ਉੱਠ ਚੱਲ ਲਾ। ਬਾਬਾ ਆਇਆ ਪਾਣੀ, ਜਦੋਂ ਮਹਾਰਾਜ ਬਾਬਾ ਨਾਨਕ ਦੇਵ ਜੀ ਉਸ ਚਸ਼ਮੇ ਵੱਲ ਨੂੰ ਚੱਲੇ ਤੇ ਸਿੱਧਾਂ ਨੇ ਇੱਕ ਹੋਰ ਕਰਾਮਾਤ ਵਿਖਾਈ। 10 ਗਜ਼ ਗਏ ਤਾਂ ਇੱਕ ਉੱਥੇ ਹੀਰਾ ਮੋਤੀ ਪਏ, ਅੱਗੇ ਗਏ ਤਾਂ ਹੋਰ ਉਹਦੇ ਨਾਲੋਂ ਜ਼ਿਆਦਾ, ਅੱਗੇ ਗਏ ਤਾਂ ਹੋਰ ਜ਼ਿਆਦਾ। ਐਸੀ ਉਹਨੀ ਕਰਾਮਾਤ ਇੱਕ ਮਹਾਰਾਜ ਦੇ ਸਾਹਮਣੇ ਵਤਾ ਦਿੱਤੀ। ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈਵਣ ਉੱਠ ਚੱਲ ਲਾ। ਬਾਬਾ ਆਇਆ ਪਾਣੀਏ ਡਿੱਠੇ ਰਤਨ ਜਵੇਹਰ ਲਾਲਾ। ਕਮਾਲ ਹੋ ਗਈ ਮਹਾਰਾਜ, ਕਹਿੰਦੇ ਇਹ ਤਾਂ ਬਈ ਗਜ਼ਬੇ ਦੀ ਬਾਤ ਹੈ। ਸਮਝ ਗਏ ਮਹਾਰਾਜ, ਡਿੱਠੇ ਰਤਨ ਜਵੇਹਰ ਲਾਲਾ। ਮਹਾਰਾਜ ਵਾਪਸ ਆ ਗਏ, ਮਹਾਰਾਜ ਉੱਥੋਂ ਵਾਪਸ ਆ ਗਏ। ਜਿਸ ਚਸ਼ਮੇ ਬਾਰੇ ਸਿੱਧਾਂ ਬਜ਼ੁਰਗਾਂ ਨੇ ਦੱਸਿਆ ਸੀ, ਪਹਿਲਾਂ ਤਾਂ ਟਾਵੇਂ ਟਾਵੇਂ ਪਏ ਸਨ, ਤਾਂ ਉਹ
हीरे मोती जो उस अस्थान ते गए चश्मे वाली जगह गए तो पानी की बजाय उन्हें हीरे मोतियां का ही तालाब है सरशार ते भरपूर किया है अपनी करामात देना। महाराज मुड़ के आ गए कह लगे पानी ठहर नहीं उस ताला बुजुर्गो उथे पानी है नहीं देखो किड्डी फिर आया महाराज उतों फिर के आ गए फिर आया गुर नाथ जी बुजुर्गो पानी ठहर नहीं उस ताला कितनी गंभीरता है कितनी गल विच वजन है नहीं तो कोई मातड़ हुंदा ना तो पहला आ कहिंदा जी उत्थे तो पानी है नहीं उत्थे तो हीरिया मोतियां का तालाब भरिया पिया है रस्ते विच भी से उत्थे भी बहुत से इदां दियां कई मारदा ना महाराज कहिंदे फिर आया गुर नाथ जी पानी ठहर नहीं उस ताला उस तालाब दे विच उस जौहर दे विच पानी है नहीं बड़ी गल विच वजन है पानी ठहर नहीं उस ताला। फिर इत्थे महाराज ने गुफ्तगू की थी उन्हें शब्द जित्ती सिद्ध मंडली शब्द जित्ती सिद्ध मंडली की तो सो अपना पंथ निराला कलयुग नानक नाम सुखाल नाम की बरकत दसी तो उन्होंने ये आख्या बजुर्गो ठीक है तुसी बड़ी मेहनत की पर मेहनत करके तुसी इत्थे ताईं पुजे हो कि असी हीरे मोती बना सकते हाँ बखेर सकते हाँ पर जेड़े नाम का रस है वह ये नाल बहुत अगे है बहुत अगे जिहदे पास नाम होवे जिहदे पास उहदी सिफत तो सनाह होवे तां इदां दीआं चीज़ां महाराज कहिंदे ने उस पुरश दे मगर लगियां फिरदी नौ निधि अठारह सिद्धि उन्हां दे विच ही आ गईआं ने सारियां निधियां सिद्धियां ही ने उन्हां महापुरशां ने दसियां। महाराज कहिंदे कलयुग नानक नाम सुखाला इस कलयुग दे विच है ना गल्लां दी कोई वक्त नहीं ये तो नाम नाल ही पार उतारा होना है प्रभु दे सिमरन नाल ही पार उतारा होना है। बजुर्गो नौ निधि अठारह सिद्धि पिछे लगियां फिरे तुसी ओनू छड़ के है ना कम्मां दे विच पए हुए हो बजुर्गो नाम दा प्रचार करो ते नाम सिमरन करो। फिर वो कहन लगे भालिया तू नहीं सानू कुछ दिखा असी तो तेनू बड़ियां करामातां विखाईआं जिन्हें हरना दियां खलां ते असी बैठ के सिमरन अपना जप तप करते सां जिन्हें शेरां दियां खलां ते बैठ के असी अपना जप तप करते से उन्होंने ओह ही उन्हां विच जान पा के उड़ा दित्तियां भाई साहब कहिंदे ने इदां दियां करामातां। ते एक पंगरनाथ सी उसने तारे तोड़ के दिखा दिते तारे तोड़े पंगरनाथ भाई गुरदास जी कहिंदे ऐसियां हरकतां बहुत महाराज नूं दिखा लईआं। फिर मगरों महाराज जो तो गंभीर रहे गहर गंभीर कोई मुख चो उचरे ही ना बात तो कह लगे को बालिया तू भी सानू विखा ना गल बात तेरे बिच भी कोई है बात असी महसूस करते हैं। जो महाराज ने उन्होंने गल कही वो गुरु अर्जन साहब जी दे मामा साहब भाई गुरदास जी ने लिखी है बाबा आखे नाथ जी जो कह लगे तू भी सानू को विखा ना बाबा नानक बालिया कोई चीज दिखा ना ऐसी कोई करामा तो महाराज ने उन्होंने ऐसा उपदेश दिता बाबा आखे नाथ जी शब्द सुनो ते सच मुखों अलाई बाजों सच्चे नाम दे होर करामात असा ते ना बाजों सच्चे नाम मेरे पास एको नाम का आसरा है वह जी सब करामातों के सिर करामात है बाजों सच्चे नाम दे होर करामात असा ते ना गल विच बड़ी बरकत सी। आप जी ने बड़े ही प्यार नाल शब्द शर्बन किया है गुरु अर्जन साहब सच्चे पातशाह ने गौड़ी राग दे विच 186 सफे ते गुरु ग्रंथ साहब जी दे विच ए लिखिया कि जेड़ा वो समीआ वाहिगुरु जेड़ा मित्र बन जावे उहनूं दुनिया का कोई दुख पो नहीं सकता ये नहीं भी उहनूं आउंदा कोई दुख नहीं जेड़ा वाहिगुरु जो इंसान वाहिगुरु का सिमरन करे उन्हें दुख नहीं आता दुख जरूर आता पर महसूस नहीं करता परवाह नहीं करता। हुण तुसीं ला लो कि दुख जिहड़ा गुरु गोबिंद सिंह साहब ते नहीं आया बचपन दे विच नौ साल की उम्र दे विच बाप का साया सिर तो लै जाना यतीम हो जाना
ਘਰੋਂ ਬੇਘਰ ਹੋ ਜਾਣਾ, ਦਰੋਂ ਬੇਦਰ ਹੋ ਜਾਣਾ, ਨਾ ਖਾਣ ਨੂੰ ਨਾ ਪੀਣ। 6 ਮਹੀਨੇ ਮਹਾਰਾਜ ਨੇ ਕਮਰ ਕਸਾਨੀ ਖੋਲਿਆ, 6 ਮਹੀਨੇ ਕੁਛ ਮੂੰਹ ਨਹੀਂ ਪਾਇਆ। ਕਿਹੜੀ ਮੁਸੀਬਤ, ਕਿਹੜਾ ਦੁੱਖ ਜਿਹੜਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਤੇ ਨਹੀਂ ਆਇਆ। ਪਰ ਉਹਨਾਂ ਦਾ ਇਹ ਮੁਸੰਮਮ ਇਰਾਦਾ ਸੀ। ਨਾਮ ਸਿਮਰਨ ਵਾਲੇ ਦਾ ਐਸਾ ਇਰਾਦਾ ਬਣ ਜਾਂਦਾ, ਐਸਾ ਮਨ ਬਣ ਜਾਂਦਾ ਕਿ ਉਹ ਦੁੱਖ ਤਕਲੀਫ ਨੂੰ ਮਹਿਸੂਸ ਹੀ ਨਹੀਂ ਕਰਦਾ। ਕਹਿੰਦੇ 4 ਦਿਨ ਆਏ, ਇਹ ਵੀ ਚਲੇ ਜਾਣਗੇ। ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ। ਇੱਕ ਮੈਨੂੰ ਬੜਾ ਸੁੰਦਰ ਸ਼ੇਰ ਯਾਦ ਆ ਗਿਆ। ਜਦੋਂ ਸਾਰੀਆਂ ਮੁਸੀਬਤਾਂ ਇਕੱਠੀਆਂ ਹੋ ਕੇ ਸਾਹਿਬ ਗੁਰੂ ਗੋਬਿੰਦ ਸਿੰਘ ਜੀ 'ਤੇ ਆਈਆਂ ਤਾਂ ਉਹਨੀ ਮੋਹਰੋਂ ਆਖਿਆ, ਕਹਿੰਦੇ ਨੇ ਉਹ ਮੁਸੀਬਤੋਂ, ਉਹ ਬੁਰੇ ਦਿਨੋਂ ਤੁਸੀਂ ਮੇਰੇ ਕੋਲੋਂ ਕੀ ਲਾਓਗੇ, ਮੇਰੇ ਕੋਲੋਂ ਤੁਹਾਨੂੰ ਕੀ ਹਾਸਲ ਹੋਵੇਗਾ। ਜਿੱਥੇ ਤੁਹਾਡੀ ਝੋਲੀ ਕੋ ਖੈਰ ਪਵੇ ਉੱਧਰ ਜਾਵੋ, ਮੇਰੇ ਤੋਂ ਤੁਹਾਨੂੰ ਕੀ ਮਿਲੂਗਾ। ਬੇਸਬਬ ਮੁਝਸੇ ਨਾ ਉਲਝਾ ਐ ਗਰਦਸ਼ੇ ਅਯਾਮ, ਐ ਬੁਰੇ ਦਿਨੋਂ ਮੇਰੇ ਨਾਲ ਮੱਲੋ ਮੱਲੀ ਤੁਸੀਂ ਕਿਉਂ ਵਾਸਤਾ ਪਾਉਂਦੇ, ਮੇਰੇ ਤੋਂ ਤੁਹਾਨੂੰ ਕੀ ਮਿਲੂਗਾ। ਜਿੱਥੋਂ ਝੋਲੀ ਖੈਰ ਹੀ ਨਾ ਪਵੇ, ਫਕੀਰ ਨੂੰ ਉੱਥੇ ਜਾਣਾ ਹੀ ਨਹੀਂ ਚਾਹੀ, ਮੰਗਤੇ ਨੂੰ ਉੱਥੇ ਜਾਣਾ ਹੀ ਨਹੀਂ ਚਾਹੀ। ਮਹਾਰਾਜ ਨੇ ਇੱਕ ਸ਼ੇਰ ਦੇ ਵਿੱਚ ਆਪਣੀ ਸਾਰੀ ਜ਼ਿੰਦਗੀ ਬੰਦ ਕਰ ਦਿੱਤੀ ਕਿ ਬੇਸਬਬ ਮੁਝਸੇ ਨਾ ਉਲਝਾ ਐ ਗਰਦਸ਼ੇ ਅਯਾਮ, ਹਮਨੇ ਹਰ ਰੰਗ ਮੇ ਜੀਨੇ ਕੀ ਕਸਮ ਖਾਈ, ਹਮਨੇ ਹਰ ਰੰਗ ਮੇ ਜੀਨੇ ਕੀ ਕਸਮ ਖਾਈ। ਇਹ ਨਹੀਂ ਵੀ ਨਾਮ ਸਿਮਰਨ ਵਾਲੇ ਤੇ ਦੁੱਖ ਨਹੀਂ ਆਉਂਦਾ, ਮੁਸੀਬਤ ਨਹੀਂ ਆਉਂਦੀ, ਪਰ ਉਹ ਪਰਵਾਹ ਹੀ ਨਹੀਂ ਮੰਨਦੇ। ਕਿਹੜੀ ਤਕਲੀਫ ਹੈ, ਕਿਹੜਾ ਦੁੱਖ ਹੈ ਜੋ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਤੇ ਨਹੀਂ ਆਇਆ, ਤਤੀਆਂ ਤਵੀਆਂ ਤੇ ਬਹਾਏ ਗਏ, ਸੜਦੀ ਸੜਦੀ ਰੇਤਾ ਉੱਤੇ ਸਿਰ ਚ ਪਾਈ ਗਈ, ਦੇਗ ਵਿੱਚ ਉਬਾਲਿਆ ਗਿਆ, ਕੈਦ ਵਿੱਚ ਰਹੇ। ਪਰ ਉਹਨਾਂ ਦਾ ਮੁਸੰਮਮ ਇਰਾਦਾ ਇਹ ਹੈ ਕਿ ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾਂ ਕੀ ਕਮੀ। ਜਦੋਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਗੁਰਗੱਦੀ ਤੇ ਬਿਰਾਜਮਾਨ, ਤਾਂ ਵੱਡੇ ਭਰਾ ਨੇ ਜਿੰਨੀ ਈਰਖਾ ਕੀਤੀ ਹੋਰ ਕਿਸੇ ਨੇ ਨਹੀਂ ਕੀਤੀ। ਉਹ ਸ਼ਹੀਦ ਕਰਨ ਦੇ ਵਿੱਚ ਉਹਦਾ ਬੜਾ ਭਾਰੀ ਹੈਂਡ, ਬੜਾ ਭਾਰੀ ਹੱਥ ਹੈ। ਇੱਕ ਦਫ਼ਾ ਮਹਾਰਾਜ ਜੀ ਦੀ ਚੜ੍ਹਦੀ ਕਲਾ ਵੇਖ ਕੇ ਬੜਾ ਭਰਾ ਬਾਬਾ ਪਿਰਥੀ ਚੰਦ ਜੀ ਬਰਦਾਸ਼ਤ ਨਾ ਕਰ ਸਕੇ। ਕਹਿੰਦੇ ਇਹ ਛੋਟਾ ਭਰਾ ਗੱਦੀ ਲੈ ਗਿਆ, ਗੱਦੀ ਦਾ ਹੱਕਦਾਰ ਮੈਂ ਹਾਂ। ਪਰ ਉਹ ਭੁਲੇਖੇ ਵਿੱਚ ਸਨ, ਇਹ ਗੱਦੀ ਉਹ ਖਾਨਦਾਨੀ ਬਾਤ ਨਹੀਂ ਹੈ, ਗੁਰਗੱਦੀ ਖਾਨਦਾਨੀ ਬਾਤ ਨਹੀਂ ਹੈ। ਜੇ ਖਾਨਦਾਨੀ ਬਾਤ ਹੁੰਦੀ ਇਹ ਗੁਣਾਂ ਦੇ ਆਧਾਰ 'ਤੇ ਮਿਲਦੀ ਹੈ। ਤਾਂ ਬਾਬਾ ਨਾਨਕ ਜੀ ਦੇ ਦੋ ਸਪੂਤ ਸ੍ਰੀ ਚੰਦ ਜੀ ਤਾਂ ਲਖਮੀ ਦਾਸ ਜੀ ਉਹ ਨਾ ਲੈ ਜਾਂਦੇ, ਪਰ ਬਾਬਾ ਲਹਿਣਾ ਜੀ ਆ ਕੇ ਦੂਰੋਂ ਲੈ ਗਏ, ਉਹ ਗੁਣਾਂ ਵਿੱਚ ਉਹਨਾਂ ਨਾਲ ਬਹੁਤ ਅੱਗੇ ਸਨ। ਜੇ ਖਾਨਦਾਨੀ ਬਾਤ ਹੁੰਦੀ ਤਾਂ ਗੁਰੂ ਅੰਗਦ ਦੇਵ ਜੀ ਦੇ ਸਪੂਤ ਬਾਬਾ ਦਾਸੂ ਜੀ ਦਾਤੂ ਨਾ ਲੈ ਜਾਂਦੇ, ਪਰ ਗੁਰੂ ਅਮਰਦਾਸ ਸਾਹਿਬ ਜੀ ਦੂਰੋਂ ਆ ਕੇ ਲੈ ਗਏ। ਜੇ ਗੁਣਾਂ 'ਤੇ ਆਧਾਰ, ਜੇ ਉਹ ਖਾਨਦਾਨੀ ਬਾਤ ਹੁੰਦੀ ਤਾਂ ਗੁਰੂ ਅਮਰਦਾਸ ਸਾਹਿਬ ਜੀ ਦੇ ਸਬੂਤ ਮੋਹਨ ਤੇ ਮੋਹਰੀ ਜੀ ਨਾ ਲੈ ਜਾਂਦੇ, ਨਹੀਂ ਜੇਠਾ ਜੀ ਲੈ ਗਏ। ਇਹ ਗੁਣਾਂ 'ਤੇ ਆਧਾਰਿਤ ਬਾਤ ਹੈ। ਤਾਂ ਬੜੀ ਦੁੱਖ ਦੀ ਬਾਤ ਕਿ ਬਾਬਾ ਪਿਰਥੀ ਚੰਦ ਜੀ ਨੇ ਈਰਖਾ ਵਿੱਚ ਆ ਕੇ ਲਾਹੌਰ ਜਾ ਕੇ ਸੂਬੇਦਾਰ ਸੁਲਹੀ ਖਾਨ ਨੂੰ ਕਿਹਾ ਕਿ ਜੇ ਤੂੰ ਗੁਰੂ ਅਰਜਨ ਮੇਰੇ ਛੋਟੇ ਭਰਾ ਨੂੰ ਗੁਰੂ ਅਰਜਨ ਦੇਵ ਜੀ ਨੂੰ ਪਕੜ ਲਵੇਂ ਔਰ ਮਾਰ ਦੇਵੇਂ ਔਰ ਸਾਰਾ ਅੰਮ੍ਰਿਤਸਰ ਲੁੱਟ ਲਵੇਂ ਤਾਂ ਅੱਧੀ ਲੁੱਟ ਤੇਰੀ ਅੱਧੀ ਮੇਰੀ, ਮੈਂ ਤੇਰੀ ਹੈਲਪ ਕਰੂੰਗਾ। ਉਹ ਕਹਿੰਦਾ ਚੰਗਾ। ਉੱਥੋਂ ਚੜ੍ਹ ਕੇ ਆ ਗਏ ਬੜੀ ਭਾਰੀ ਫੌਜ ਇੱਕ ਲੈ ਕੇ ਸੁਲਹੀ ਖਾਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ 'ਤੇ ਚੜ੍ਹ ਕੇ। ਕਦੀ ਕਦੀ ਹਿਸਟਰੀ ਆਪਣਾ ਆਪ ਰਿਪੀਟ ਕਰਦੀ ਰਹਿੰਦੀ ਹੈ। ਤਕਰੀਬਨ 50 ਸਾਲ ਬਾਅਦ ਤਾਂ ਕੁਛ ਨਾ ਕੁਛ ਐਸਾ ਉਲਤ ਫਲਤ ਜਿਹਾ ਹੁੰਦਾ ਹੀ ਰਹਿੰਦਾ, ਪਰ ਹਿਸਟਰੀ ਆਪਣਾ ਆਪ ਕਈ ਵਾਰੀ ਰਿਪੀਟ ਕਰ ਦਿੰਦੀ। ਸੁਲਹੀ ਖਾਨ ਨੇ ਕਦੀ ਚੜ੍ਹਾਈ ਕੀਤੀ ਸੀ, ਕਦੀ ਸਾਡੀ ਆਪਣੇ ਚੜ੍ਹਾਈ ਕਰਨ ਲੱਗ ਪਿਆ। ਇਸ ਹਿਸਟਰੀ ਚੱਲਦੀ ਰਹਿੰਦੀ ਹੈ ਹਮੇਸ਼ਾ। ਜਦੋਂ ਅੰਮ੍ਰਿਤਸਰ ਸਾਹਿਬ ਦੇ ਨਜ਼ਦੀਕ ਫੌਜ ਆ ਗਈ, ਕੁਝ ਸਿੰਘਾਂ ਨੇ ਵੇਖਿਆ ਬੜੀ ਧੂੜ ਉੜ ਰਹੀ ਹੈ, ਤੂਫਾਨ ਜਿਹਾ ਆਇਆ ਹੋਇਆ ਹੈ। ਪਤਾ ਲੱਗਾ ਕਿ ਬਾਬਾ ਪਿਰਥੀ ਚੰਦ ਜੀ ਨੇ ਸੁਲਹੀ ਖਾਨ ਨੂੰ ਚੜ੍ਹਾ ਕੇ ਲੈ ਆਂਦਾ ਕਿ ਗੁਰੂ ਅਰਜਨ ਸਾਹਿਬ ਜੀ ਨੂੰ ਖਤਮ ਕਰ ਦੇ।
ਉਹ ਭੱਜੇ ਭੱਜੇ ਆਏ ਮਹਾਰਾਜ ਨੂੰ ਕਹਿਣ ਲੱਗੇ ਇੰਨਾ ਆਪ ਮੰਗੂ ਬੜੇ ਟਕਾਓ ਨਾਲ ਸਹਿਜ ਨਾਲ ਇਤਮੀਨਾਨ ਨਾਲ ਤਸੱਲੀ ਨਾਲ ਕਥਾ ਕੀਰਤਨ ਪਿਆ ਹੋਵੇ। ਗੁਰੂ ਸਾਹਿਬ ਤਖ਼ਤ 'ਤੇ ਬਿਰਾਜਮਾਨ ਬੜੀ ਘਬਰਾਹਟ ਦੇ ਨਾਲ ਸਿੱਖ ਆਏ ਮਹਾਰਾਜ ਸੁਲਹੀ ਖਾਨ ਨੇ ਆਪ ਜੀ 'ਤੇ ਚੜ੍ਹਾਈ ਕੀਤੀ। ਮਹਾਰਾਜ ਨੇ ਬੜੀ ਇਕਾਂਤ ਸ਼ਾਂਤ ਨਾਲ ਉਹਨਾਂ ਨੂੰ ਕਿਹਾ ਸੱਜ ਜਾਓ ਤੁਸੀਂ ਦੀਵਾਨ ਦੇ ਵਿੱਚ। ਹਾਲ ਥੋੜ੍ਹੇ ਹੀ ਮਿੰਟ ਹੋਏ ਸੀ ਤਾਂ ਹੋਰ ਦੋ ਸਿੱਖ ਆ ਗਏ। ਮਹਾਰਾਜ ਤੁਸੀਂ ਦੀਵਾਨ ਲਾਈ ਬੈਠੇ ਹੋ, ਸੁਲਹੀ ਖਾਨ ਇੱਕ ਬਹੁਤ ਭਾਰੀ ਫੌਜ ਲੈ ਕੇ ਆਪ ਜੀ 'ਤੇ ਚੜ੍ਹਾਈ ਕਰੀ ਆ ਰਿਹਾ ਹੈ। ਜਦ ਨੂੰ ਦੋ ਸਿੱਖਾਂ ਨੇ ਹੋਰ ਆਣ ਕੇ ਐਸੀ ਖਬਰ ਦੇ ਦਿੱਤੀ, ਮਹਾਰਾਜ ਨੇ ਛੋਟੀ ਜਿਹੀ ਮੀਟਿੰਗ ਉੱਥੇ ਕੀਤੀ, ਉੱਥੇ ਹੀ ਦੀਵਾਨ 'ਚ, ਕਹਿੰਦੇ ਸਿੱਖੋ ਦੱਸੋ ਕੀ ਕਰੀਏ, ਕੀ ਕਰਨਾ ਚਾਹੀਦਾ। ਸਰ ਕੁਛ ਸਿੱਖ ਬੋਲੇ ਕਿ ਦੋ ਸਿਆਣਿਆਂ ਦੇ ਪਾਸ ਕੋਈ ਚਿੱਠੀ ਲਿਖ ਕੇ ਕੱਲੋ ਸੁਲਹੀ ਖਾਨ ਨੂੰ ਵੀ ਤੂੰ ਨਾਜਾਇਜ਼ ਸਾਡੇ 'ਤੇ ਹਮਲਾ ਕਰਦਾ, ਇਹ ਬਾਬੇ ਨਾਨਕ ਦੀ ਗੱਦੀ ਹੈ, ਇਹ ਫਕੀਰਾਂ ਦੀ ਗੱਦੀ ਹੈ, ਇਹ ਕੋ ਪਾਤਸ਼ਾਹ ਨਹੀਂ ਬੈਠੇ ਬਾਦਸ਼ਾਹ ਕੋ ਬੈਠਾ ਹੈ, ਇਹ ਫਕੀਰਾਂ ਦੀ ਦਰਵੇਸ਼ਾਂ ਦੀ ਗੱਦੀ ਹੈ, ਤੇਰਾ ਖਾਮ ਖਿਆਲ ਹੈ ਤੂੰ ਇਹਨਾਂ ਨੂੰ ਮਾਰਨਾ ਚਾਹੁੰਦਾ ਹੈ, ਕੋਈ ਪੱਤਰੀ ਪੱਤਰ ਲਿਖ ਕੇ ਉਹਨੂੰ ਕੋਈ ਸਿਆਣਿਆਂ ਦੇ ਹੱਥੀਂ ਪਹੁੰਚਾ। ਅੱਛਾ ਤੁਸੀਂ ਦੱਸੋ ਗੁਰਮੁਖੋ ਅਸੀਂ ਕੀ ਕੋਈ ਹੋਰ ਖਿਆਲ ਦੱਸੋ ਆਪਣਾ। ਹੋਰ ਨਾ ਦੋ ਸਿੱਖਾਂ ਨੇ ਆਖਿਆ ਕੋਈ ਸਿਆਣੇ ਸਿਆਣੇ ਭਾਈ ਗੁਰਦਾਸ ਜੀ ਵਰਗੇ, ਭਾਈ ਜੇਠੇ ਜੀ ਵਰਗੇ ਐਸੇ ਸ਼ਖਸ ਅੱਗੇ ਕੱਲੋ ਜੋ ਉਹਨੂੰ ਸਹੀ ਗੱਲ ਦੱਸੇ ਕਿ ਤੂੰ ਗਲਤੀ ਕਰਦਾ, ਇਹ ਫਕੀਰਾਂ ਦੀ ਗੱਦੀ ਹੈ, ਤੂੰ ਇਹ ਕੰਮ ਨਾ ਕਰ। ਅੱਛਾ ਭਾਈ ਤੁਸੀਂ ਦੱਸੋ ਅਸੀਂ ਕੀ ਕਰੀਏ, ਹੋਰ ਕੋਈ ਵਿਚਾਰ ਦੱਸੋ। ਇਕਨਾਂ ਨੇ ਇਹ ਵਿਚਾਰ ਦਿੱਤੀ, ਮਹਾਰਾਜ ਜੇ ਉਹ ਬੰਦੂਕਾਂ ਲੈ ਕੇ ਆਇਆ ਤਾਂ ਅਸੀਂ ਵੀ ਬੰਦੂਕਾਂ ਲੈ ਕੇ ਸਾਹਮਣੇ ਹੁੰਦੇ, ਜੇ ਉਹ ਬਰਛੇ ਫੜ ਕੇ ਆਇਆ ਤਾਂ ਅਸੀਂ ਵੀ ਬਰਛੇ ਫੜ ਕੇ ਸਾਹਮਣੇ, ਤੁਸੀਂ ਸਾਨੂੰ ਹੁਕਮ ਕਰੋ ਅਸੀਂ ਸੁਲਹੀ ਖਾਨ ਦਾ ਮੂੰਹ ਮੋੜ ਦੇਵਾਂਗੇ। ਐਸੀ ਵੀ ਵਿਚਾਰ ਸਿੱਖਾਂ ਨੇ ਪੇਸ਼ ਕੀਤੀ ਤਾਂ ਇੱਕ ਸਿੱਖ ਕਹਿਣ ਲੱਗਾ, ਮਹਾਰਾਜ ਤੁਸੀਂ ਸਾਡੀਆਂ ਵਿਚਾਰਾਂ ਹੀ ਸੁਣੀ ਜਾਂਦੇ ਹੋ, ਸ਼ਹਿਰ ਵਿੱਚ ਵੜ ਗਿਆ ਸੁਲਹੀ ਖਾਨ, ਕੁਛ ਆਪਣਾ ਵੀ ਵਿਚਾਰ ਦੱਸੋ ਨਾ ਵੀ ਤੁਹਾਡਾ ਕੀ ਵਿਚਾਰ ਹੈ, ਕੀ ਕਰਨਾ ਚਾਹੀਦਾ। ਫਿਰ ਮਹਾਰਾਜ ਨੇ ਵਿਚਾਰ ਦੱਸੀ ਆਪਣੀ, ਇੱਥੇ ਲਿਖੀ ਉਹ ਆਪਣੀ ਵਿਚਾਰ, ਕਹਿੰਦੇ ਨੇ ਪ੍ਰਥਮੇ ਮਤਾ ਕਿ ਪੱਤਰੀ ਚਲਾਵੋ, ਇਹ ਵੀ ਮੈਂ ਸੁਣ ਲਈ ਭਾਈ ਵੀ ਕੋਈ ਲੈਟਰ ਪਹੁੰਚਾਵੋ ਉਹਨੂੰ, ਕੋਈ ਖਤ ਦੇਵੋ ਉਹਨੂੰ। ਪ੍ਰਥਮੇ ਮਤਾ ਕਿ ਪੱਤਰੀ ਚਲਾਵੋ, ਦੁਤੀਏ ਮਤਾ ਦੋਏ ਮਾਨੁੱਖ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਕਹਿੰਦੇ ਮੈਂ ਤਾਂ ਸਭ ਕੁਛ ਛੋੜ ਪ੍ਰਭ ਤੁਮੇ ਧਿਆ, ਜਾ ਕਾ ਮੀਤ ਸਾਜਨ ਹੈ ਸਮੀਆਂ। ਉਹ ਪਿਆਰਿਓ ਜਿਹਦਾ ਰਾਖਾ ਉਹ ਸਮੀਆਂ ਸਮਾਇਆ ਹੋਇਆ ਵਾਹਿਗੁਰੂ ਹੋ ਜਾਏ, ਉਹਨੂੰ ਕਿਸੇ ਗੱਲ ਦੀ ਥੋੜ ਨਹੀਂ ਤਾਂ ਕਿਸੇ ਗੱਲ ਦਾ ਡਰ ਨਹੀਂ। ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾਂ ਕੀ ਕਮੀਆਂ। ਆਪ ਨੂੰ ਫਿਰ ਪਤਾ ਹੀ ਹੈ ਅੱਗੇ ਕੀ ਉਹ ਡਰ ਗਈਆਂ। ਅਤੇ ਅਚਾਨਕ ਸਾਰੀਆਂ ਫੜ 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 ਕਰਕੇ ਸਾਰੀਆਂ ਜਿਸਲੇ ਉੱਡੀਆਂ ਅਤੇ ਸੁਲਹੀ ਖਾਨ ਦਾ ਘੋੜਾ ਬੇਕਾਬੂ ਹੋ ਗਿਆ, ਡਰ ਗਿਆ ਉਹ ਗਿਲਜਾਂ ਦੇ ਉੱਡਣੇ ਨਾਲ, ਐਸਾ ਬੇਕਾਬੂ ਹੋਇਆ, ਐਸਾ ਬੇਕਾਬੂ ਹੋਇਆ ਕਿ ਸੁਲਹੀ ਖਾਨ ਨੂੰ ਲੈ ਕੇ ਪੱਠਿਆਂ ਦੇ ਵਿੱਚ ਛਾਲ ਮਾਰ ਕੇ ਘੋੜਾ ਵੀ ਸੜਕੇ ਉੱਥੇ ਸਵਾਹ ਹੋ ਗਿਆ ਅਤੇ ਸੁਲਹੀ ਖਾਨ ਵੀ ਉੱਥੇ ਸੜਕੇ ਸਵਾਹ ਹੋ ਗਿਆ। ਮਹਾਰਾਜ ਦਾ ਵਾਕ ਬਿਲਕੁਲ ਸਹੀ ਸਲਾਮਤ, ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾਂ ਕੀ ਕਮੀਆਂ। ਇਹ ਨਹੀਂ ਵੀ ਮਹਾਰਾਜ ਆਪਣੇ ਦੁਸ਼ਮਣ ਦੀ ਮੌਤ 'ਤੇ ਖੁਸ਼ ਹੋਏ, ਸ਼ਬਦ ਉਚਾਰਿਆ ਸੁਲਹੀ ਤੇ ਨਾਰਾਇਣ ਰਾਖ, ਮੈਨੂੰ ਨਾਰਾਇਣ ਨੇ, ਮੇਰੇ ਵਾਹਿਗੁਰੂ ਨੇ, ਮੇਰੇ ਈਸ਼ਵਰ ਨੇ ਮੈਨੂੰ ਸੁਲਹੀ ਤੋਂ ਬਚਾ ਲਿਆ। ਇਹ ਨਹੀਂ ਵੀ ਦੁਸ਼ਮਣ ਦੀ ਮੌਤ ਦੇ ਉੱਤੇ ਤਾਂ ਜ਼ਿਆਦਤੀਆਂ ਕੀਤੀਆਂ ਜਾਣ, ਉਹ ਮੌਤ ਤਾਂ ਸਾਡੇ ਵੀ ਸਿਰ 'ਤੇ ਖੜੀ ਹੈ, ਖਬਰੇ ਦੁਸ਼ਮਣ ਤੋਂ ਪਹਿਲਾਂ ਹੀ ਅਸੀਂ ਚੱਲ ਵਸਣਾ, ਕੀ ਖਬਰ ਹੈ, ਇਸ ਗੱਲ ਦੀ ਕੋਈ ਖਬਰ ਨਹੀਂ। ਮਹਾਰਾਜ ਨੇ ਉਸ ਵੇਲੇ ਵੀ ਸ਼ਬਦ ਲਿਖਿਆ ਕਿ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ, ਮੈਨੂੰ ਮਾਰਨਾ ਆਇਆ ਸੁਲਹੀ, ਆਪ ਹੀ
ਸਵਾਹ ਹੋ ਕੇ ਰਹਿ ਗਿਆ। ਘੋੜੇ ਸਮੇਤ ਸਾਰੀ ਫੌਜ ਪਸਪਾ ਹੋ ਗਈ। ਗੁਰੂ ਸਾਹਿਬ ਇਹੋ ਸ਼ਬਦ ਗਾਉਂਦੇ ਤੇ ਦੀਵਾਨ ਦੀ ਸਮਾਪਤੀ ਕਰਕੇ ਕੜਾ ਪ੍ਰਸ਼ਾਦ ਵਰਤਾ ਕੇ ਖੁਸ਼ੀਆਂ ਵੀ ਵੰਡਦੇ ਨੇ ਤੇ ਸ਼ਬਦ ਦਾ ਲੰਗਰ ਵੀ ਵੰਡਦੇ ਨੇ।